Yeah. जी सारे आई होप सारे वधिया होंगे। मैं वधिया हाँ। तो अज का व्लॉग थोड़ा लेट हो जाना, मतलब अज तरीक मेरे ख्याल नाल 20 तरीक है मेरे ख्याल नाल। अज जिहड़ा अज व्लॉग पाना ना मैं वो लेट हो गया पाने में। हाँ, क्योंकि मैं गया वा सी अज सवेर का 6 बजे तक गया सी मैं दौड़ लाण उत्थे, मतलब उत्थे ते आया मैं अज 11 बजे। उत्थे मेरा बहुत बुरा हाल होया। जिहड़ा कोच है मेरा उन्हें बस कराती। पहला दिन तो अज मेरा, मैं अज उत्थे गया था, दोस्त लैके गए थे। दोस्त कहते कि भी आए तैं दौड़ लवा लिया जी। तो दोस्त कहते दौड़ लवा लिया जी। जिद्दे जद दौड़ लान गए उत्थे जनून का कोच आ गया। मैं क्या आहा, वो कहते बई कोच है ये, मेरे भाई तो भी चल थोड़ी बहुती एक्सरसाइज कराऊंगे बई। मैं कहना कम से कम 25-30 एक्सरसाइज कराती उन्हें एक दिन च। बहुत बुरा हाल करता अज, ता करके शरीर भी बहुत दुखन लग्या। हूँ वीडियो बनाने लगे हूँ हथ भी इन्ना दुखता पाया ना, वो क्या कहा। देख अज जो ब्लॉग है जो हूँ मैं हुणे एडिट करके हटिया, वो तो मैं हूँ पाऊँगा। फिर जो अज पाना, जो ये ब्लॉग है वो कल नूं पैना। तो फिर चलते हैं दुकान नूं, देखते हैं जे कुछ दिखाने वाला होया तो तुहानूं दिखावांगे। देखो ब्लॉग नूं सारा, अगे देखते हैं जो कुछ होंदा तो तुहानूं दिखाने। इदां ही जुड़े रहो, पूरी वीडियो देखियो। बाय।
Yeah. ਜੀ ਸਾਰਿਆਂ ਨੂੰ ਆਈ ਹੋਪ ਸਾਰੇ ਵਧੀਆ ਹੋਵੋਗੇ। ਮੈਂ ਵਧੀਆ ਆ। ਤੇ ਇਹ ਕਲਿੱਪ ਮਤਲਬ ਜਿਹੜਾ ਮੈਂ ਵਲੋਗ ਪਾਣਾ ਅੱਜ ਜਾਂ ਅੱਜ ਸ਼ਾਮ ਜਾਂ ਕੱਲ ਨੂੰ ਪੈਣਾ ਨਾ ਜਿਹੜਾ ਇਹ ਉਹਦੇ ਵਿੱਚ ਲਾਣੀ ਮਤਲਬ ਬਾਈਕ ਦੀ ਸਰਵਿਸ ਕਰਾਈ ਸੀ ਮੈਂ ਉਹਦੇ ਬਾਰੇ ਦੱਸਦਾ। ਬਾਈਕ ਦੀ ਸਰਵਿਸ ਯਾਰ ਉਹਦੀਆਂ ਮਤਲਬ ਜਦ ਮੈਂ ਉਹਦੇ ਕੋਲ ਗਿਆ ਨਾ ਉਹਨੇ ਮੈਨੂੰ ਕਿਹਾ ਕਿ ਵੀ ਕੋਈ ਨਹੀਂ ਭਾਜੀ ਦੇਖਦੇ ਅਸੀਂ ਜਾਂ ਉਹਨੇ ਚੈੱਕ ਕੀਤਾ ਚਲਾ ਕੇ ਉਹ ਕਹਿੰਦੇ ਕਲੱਚ ਪਲੇਟਾਂ ਖਰਾਬ ਹੈਗੀਆਂ। ਕਲੱਚ ਪਲੇਟਾਂ ਬਦਲੀਆਂ ਫਿਰ ਉਹ ਨਹੀਂ ਸਾਰਾ ਮੋਟਰਸਾਈਕਲ ਮਤਲਬ ਹੁਣ ਜਿੱਦਾਂ ਨਿਊ ਹੁੰਦਾ ਨਾ ਜਿੱਦਾਂ ਏਜੰਸੀ ਵਿੱਚੋਂ ਕਢਾ ਕੇ ਲੈ ਆਉਂਦੇ ਉੱਦਾਂ ਦਾ ਬਣ ਗਿਆ ਸਾਰਾ ਮੋਟਰਸਾਈਕਲ। ਕੋਈ ਪ੍ਰੋਬਲਮ ਨਹੀਂ ਹੈ ਟਿਪ ਟੋਪ ਬਣਾਤਾ ਉਹਨੇ ਮੋਟਰਸਾਈਕਲ। ਇਹ ਕਿਰਾਇਆ ਮੈਂ ਠੀਕ ਰੋਪੜ ਹੈ ਯਾਰ ਕੋਈ ਮਤਲਬ ਚੰਡੀਗੜ੍ਹ ਵੱਲ ਜਾਂਦੇ ਨੂੰ ਨਾ ਜਿਹੜਾ ਫਲਾਈਓਵਰ ਉੱਪਰਲਾ ਉਹਦੇ ਥੱਲੜੀ ਸਾਈਡ ਨੂੰ ਦੁਕਾਨ ਹੈ ਮੇਰੇ ਖਿਆਲ ਨਾਲ ਬਾਈ ਦੀ ਉੱਥੇ ਹੈ। ਵੀਡੀਓ ਦੇ ਵਿੱਚ ਸ਼ਾਇਦ ਬਾਈ ਦਾ ਮੇਰੇ ਖਿਆਲ ਨਾਲ ਨੰਬਰ ਵੀ ਆ ਜਾਵੇ ਉੱਥੇ ਨੰਬਰ ਚੈੱਕ ਕਰ ਲਿਓ ਜੇ ਕਿਸੇ ਨੇ ਕੋਈ ਕੰਮ ਕਰਾਉਣਾ ਹੋਵੇ। ਬਾਈ ਦੀ ਸਰਵਿਸ ਬਹੁਤ ਵਧੀਆ ਕਰਦੇ ਭਾਜੀ। ਤੇ ਇਹਦਾ ਜਿਹੜੀ ਪੇਮੈਂਟ ਆਈ ਮਤਲਬ ਖਰਚਾ ਕਿੰਨਾ ਆਇਆ ਮਤਲਬ ਕਲੱਚ ਪਲੇਟਾਂ ਬਦਲੋਈਆਂ 2-3 ਚੀਜ਼ਾਂ ਹੋਰ ਬਦਲੋਈਆਂ। ਟਾਈਮ ਹਲੇ ਮੈਨੂੰ ਹਲੇ ਇਹਨੂੰ 5-6 ਮਹੀਨੇ ਹੋਏ ਮੋਟਰਸਾਈਕਲ ਲਏ ਇਹਨੂੰ। ਹਾਲੇ ਬਸ ਹੁਣ ਕਿਆ ਸੀ ਇੱਦਾਂ ਚਲਾ ਕੇ ਬੁਰਾ ਹਾਲ ਹੋ ਗਿਆ ਬਈ ਦਾ ਮੋਟਰਸਾਈਕਲ ਦਾ। ਫਿਰ ਹੁਣ ਬਾਈ ਨੇ ਐਨ ਠੀਕ ਕਰਤਾ ਕੋਈ ਪ੍ਰੋਬਲਮ ਨਹੀਂ ਹੈ ਨਵੇਂ ਵਰਗ ਆਇਆ ਕੋਈ ਪ੍ਰੋਬਲਮ ਨਹੀਂ ਆਦੀ। ਤੇ ਬਾਕੀ ਦੇਖਿਓ ਤੁਸੀਂ ਹੁਣ ਪਿੱਛੇ ਤੁਸੀਂ ਦੇਖਿਆ ਹੋਣਾ ਮੈਂ ਕਈ ਯਾਰ ਕੱਟੇ ਦੇਖਦੇ ਵਲੋਗ ਮੇਰਾ ਸਕਿਪ ਮਾਰ ਦਿੰਦੇ ਪੂਰੇ ਤਾਂ ਦੇਖਦੇ ਨਹੀਂ। ਪਹਿਲਾਂ ਵਾਲੇ ਵਲੋਗ ਨੂੰ ਮੇਰੇ ਖਾਸੇ ਵਿਊ ਨਹੀਂ ਆਏ ਕੋਈ 100 ਵਿਊ ਨਹੀਂ ਟੱਪਿਆ ਹੈਗਾ ਮੇਰਾ। ਬਾਕੀ ਮੈਨੂੰ ਉਹਦੇ ਵੱਲ ਤੇ ਮਤਲਬ YouTube ਵਾਲਿਆਂ ਵੱਲ ਤੇ Gmail ਆਉਂਦੀ ਹੈ ਮੈਨੂੰ ਵੀ ਆਪਣੇ ਜਿਹੜੇ ਤੁਹਾਡੇ ਸਬਸਕ੍ਰਾਈਬਰ ਹੈ ਵੀ ਉਹ ਵੀ ਵਧੇ ਵਿਊ ਇੰਨੇ ਹੋਏ ਇੱਦਾਂ ਉੱਦਾਂ ਮਤਲਬ ਬਹੁਤ ਕੁਛ ਆਉਂਦੀ ਹੈ। ਮਤਲਬ ਸਬਸਕ੍ਰਾਈਬ ਚਾਹੇ ਨਾ ਕਰੋ ਯਾਰ ਕੋਈ ਚੱਕਰ ਨਹੀਂ ਪਰ ਵੀਡੀਓ ਜਿਹੜੀ ਉਹ ਵੀਡੀਓ ਪੂਰੀ ਦੇਖ ਲਿਆ ਕਰੋ। ਪੂਰੀ ਦੇਖੋਗੇ ਉਹਦੇ ਨਾਲ ਮੈਨੂੰ ਵੋਚ ਟਾਈਮ ਹੁੰਦਾ ਜਿਹੜਾ ਮੇਰਾ ਉਹ ਵਧਣਾ। ਵੋਚ ਟਾਈਮ ਨਾਲ ਤੁਹਾਡੀ ਸਪੋਰਟ ਨਾਲ ਇੱਥੇ ਪੁੱਜੇ ਆ ਹੋਰ ਤਾਂ ਕੋਈ ਕਿਆ ਕਹਿਣਾ ਹੁਣ ਵਿਹਲੇ ਬੰਦੇ ਆ ਅਸੀਂ। ਬਾਕੀ ਹੁਣ ਵੀ ਇਸ ਟਾਈਮ ਮੈਂ ਸ਼ੋਪ ਤੇ ਸ਼ੋਪ ਤੁਹਾਨੂੰ ਕਿਸੇ ਦਿਨ ਦੱਸਾਂਗੇ 100 ਸਬਸਕ੍ਰਾਈਬਰ ਹੋਣ ਦੇ ਬਾਅਦ ਦੱਸੂਗੇ ਕੰਮ ਕਿਆ ਕਰਦਾ ਮੈਂ ਸ਼ੋਪ ਪਰ। ਓਕੇ ਬਾਏ। ਜੇ ਵਲੋਗ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ ਸ਼ੇਅਰ ਕਰ ਦਿਓ। ਸਬਸਕ੍ਰਾਈਬ ਦੀ ਤੁਹਾਡੀ ਮਰਜ਼ੀ ਹੈ। ਸ਼ੇਅਰ ਜਿਸ ਬੰਦੇ ਨੂੰ ਸ਼ੇਅਰ ਕਰਦੇ ਨੇ ਉਹਨੂੰ ਕਹਿ ਦਿਆ ਕਰੋ ਪੂਰਾ ਦੇਖ ਲਿਆ ਕਰੇ। ਤੁਹਾਡੀ ਸਪੋਰਟ ਨਾਲੇ ਚੱਲਦੇ ਹੋਏ ਬਾਏ। ਹਾਂਜੀ ਇੱਕ ਗੱਲ ਹੋਰ ਬੋਲਣੀ ਦੀ ਯਾਰ ਮੇਰੇ ਯਾਰਾਂ ਦੋਸਤਾਂ ਨੇ ਕਿਹਾ ਕਿ ਵੀ ਤੂੰ ਵੀਡੀਓ ਬਣਾਉਂਦਾ ਤੂੰ ਜ਼ਿਆਦਾ ਦੇਰ ਬੋਲਦਾ ਨਹੀਂ ਹੈਗਾ ਵੀ ਤੂੰ ਸਾਊਂਡ ਲਾ ਦਿੰਦਾ। ਸਾਊਂਡ ਯਾਰ ਮੈਂ ਤਾਂ ਨਾ ਜਿਹੜੀ ਬੈਕਗਰਾਊਂਡ ਆਵਾਜ਼ ਹੁੰਦੀ ਉੱਥੇ
ਖੜਕਣੇ ਦੀ ਆਵਾਜ਼ ਬਹੁਤ ਆਉਂਦੀ, ਮਤਲਬ ਕੋਈ ਬਾਈਕ ਜਾਣ ਲੱਗੀ ਵੀ ਉਹਦੀ ਆਵਾਜ਼ ਆ ਜਾਂਦੀ, ਹੌਰਨ ਵੱਜਦੇ ਰਹਿੰਦੇ। ਫਿਰ ਜਿਹੜੀ ਆਪਣੀ ਆਵਾਜ਼ ਹੁੰਦੀ ਨਾ ਉਹ ਕਲੀਅਰ ਨਹੀਂ ਆਉਂਦੀ ਹੈਗੀ। ਹੁਣ ਵੀ ਜਿਹੜੀ ਮੇਰੀ ਆਵਾਜ਼ ਤੁਹਾਨੂੰ ਆਉਂਦੀ ਪਈ, ਜਾਂ ਤਾਂ ਉਹ ਆਉਂਦੀ ਪਈ ਮੇਰੇ ਫੋਨ ਦੇ ਸੈਂਸਰ ਹੁੰਦੇ, ਜਾਂ ਉਹਨਾਂ ਨਾਲ, ਜਾਂ ਜਿਹੜੇ ਮੈਂ ਹੈੱਡਫੋਨ ਲਾਏ ਸੀ ਨਾ ਵਿੱਚੋਂ ਆਉਂਦੀ, ਉਹਨੂੰ ਮੈਨੂੰ ਪਤਾ ਨਹੀਂ ਇਹ ਵੀਡੀਓ ਸ਼ੂਟ ਹੁੰਦੀ ਤੇ ਬਾਅਦ ਪਤਾ ਲੱਗਣਾ ਵੀ ਕਿਹਦੀ ਆਵਾਜ਼ ਆਉਂਦੀ ਪਈ। ਬਾਕੀ ਹੁਣ ਬਲੌਗ ਯਾਰ ਪੂਰਾ ਦੇਖ ਲਿਆ ਕਰੋ, ਤਾਂ ਇੰਨੀ ਉਹ ਮਿਹਨਤ ਹੈ ਬਸ। ਜੇ ਜਿਹਨੀ ਮੇਰੇ ਪੁਰਾਣੇ ਬਲੌਗ ਨਹੀਂ ਦੇਖੇ ਵੀ ਉਹ ਵੀ ਦੇਖ ਲਿਓ, ਪੁਰਾਣੇ ਬਲੌਗ ਮੇਰੇ ਚਾਹੇ ਪੂਰੇ ਦੇਖ ਲਿਓ, ਹੱਥ ਜੋੜਦਾ ਮੈਂ, ਪੂਰੇ ਬਲੌਗ ਦੇਖ ਲਿਓ। ਮੈਨੂੰ ਵਾਚ ਟਾਈਮ ਚਾਹੀਦਾ, ਸਬਸਕ੍ਰਾਈਬ ਚਾਹੇ ਨਾ ਕਰੋ। ਤੇ ਨਾਲੇ ਯਾਰ ਮੈਂ ਇੱਕ ਸੋਚਦਾ ਵੀ ਚੈਨਲ ਦਾ ਨਾਮ ਚੇਂਜ ਕਰ ਦੇਵਾਂ, ਚੈਨਲ ਦਾ ਨਾਮ ਮਤਲਬ ਜਿਹੜਾ ਮੇਰਾ ਆਪਣਾ ਨੇਮ ਹੈ ਨਾ ਉਹਦੇ ਉੱਪਰ ਨਾਮ ਰੱਖ ਦੇਵਾਂ ਚੈਨਲ ਦਾ। ਇੱਕ ਤਾਂ ਯਾਰ ਆ ਪ੍ਰੋਬਲਮ ਬਹੁਤ ਭੈੜੀ ਇਹਦੇ 'ਚ ਪਹੁੰਚ। ਮੈਂ ਧੁੱਪ ਵਿੱਚ ਖੜ ਕੇ ਵੀਡੀਓ ਬਣਾਉਣ ਲੱਗਿਆ, ਟੈਂਪਰੇਚਰ ਮੈਸੇਜ ਆ ਗਿਆ ਮੈਨੂੰ, ਟੈਂਪਰੇਚਰ ਹਾਈ ਹੋ ਗਿਆ, ਫੋਨ ਨੂੰ ਰੀਸਟਾਰਟ ਕਰੋ। ਚਲੋ ਠੀਕ ਹੈ, ਫਿਰ ਵਲੋਗ ਪੂਰੇ ਦੇਖ ਲਿਆ ਕਰੋ ਯਾਰ, ਸ਼ੇਅਰ ਕਰ ਦਿਆ ਕਰੋ। ਥੈਂਕ ਯੂ, ਬਾਏ। मेरे मन में कोई बात भी नहीं आ रही बात करने के लिए, मन कर भी रहा है, मन नहीं भी कर रहा, बट बोलना है मुझे कुछ ना कुछ। सो ओके, बाय।